जप ताप नेम सोच संजम जप ताप नेम सोच संजम नहीं बिन बिद है छुटका नहीं इन बिदे छुटका जापता नेम सोच संजम जाप ताप नेम सोच संजम नहीं इन बिदे छुटका कुचल कठा कपट स्वामी कुचल कठा कपट कामी जो जाने क्यों तार कुचल कठा कपट कामी कुचल कठा कपट कामी जो जाने त्यों तारे समरथ शरण जोग तू
समरथ शरण जोग तू रखे अपनी कालिदास रखे अपनी कलदार
जाप ताप नेम सुच संयम। जाप ताप संयम धर्म नाम को माया, जाप ताप संयम धर्म नाम को माया, सेवा साथ ना जाने आ हर राया, कहो नानक हम नीच करम्मा, तू समरा शरण जोग, शरण परे की राखो शर्मा, तू समरथ शरण जोग, राख अपनी कल धार, जाप ताप नेम सुच संयम, अनक बरख जाप ताप नेम सुच संयम, नहीं इन विदेह छुटकार, अनक बरख ये जप ताप नहीं इन विदेह छुटकार, अनक बरख ये जप ताप गमन किया धरती भर माता, एक खिन जोगी एक खिन हृदय शांत ना आवे, एक खिन हृदय शांत ना आवे, जाप ताप अनक बरख किए जप ताप, हर बिन आवर क्रिया मिलते, एक ऐसा सब्जेक्ट तुहाडे नाल सांझा कर रहे, पिछले हफ्ते मेरे वीर सरदार प्रीतम सिंह जी का एक सवाल अचानक खड़ा हो गया, ते ओ ख्याल सवालिया रूप विच उन्हां गुरबाणी विच्चों एक तुक सामने रख के आख्या, जी जप तप संयम धर्म ना कमाया, सेवा साधना जाने हर राया, दा मतलब की है? मैं विचारधारा समझ दस, मैं अर्ज कीती वीर जी अगले हफ्ते मैं इसे ते विचार करांगा तुहाडे नाल, पर तुसी आयो वो आज वक्री गल है, मौसम करके जहां किसे और मजबूरी कारण नहीं आ सके नहीं आए, पर जिथे भी होंगे पहुंच जाएगा उन्हें तक विचार। मैं अपने कीते बचन मुताबक इस लाइन ते आज तुहाडे नाल विचार
विचार सांझे करने ने ते कर लिया। कदी भी श्री गुरु ग्रंथ साहब दी बाणी विच्चों एक लाइन नाल समझ नहीं होगी, उन्दे विच्चों चुनना पैंदा है बेस किथे है। जिस शब्द दी ये लाइन है कि जब तब संयम धर्म ना कमाया सेवदा साधना जाने अरदाया, इस शब्द दा आरंभ है भई परापत मानुख बेहुरिया गोविंद मिलन की है तेरी बरिया। बस ए बारी, ए बारी दा अखरी अर्थ होंदा है कोई मिलिया होया समा जेड़ा निकल जाए, वारी निकल जाती है, तेरी वारी। ते अगली जिहड़ी लाइन है उन दे विच बेस है, इस वारी विच आ फैसला कम कर ले नहीं ते तेरे हाथ कुछ नहीं, और उस लाइन विच बेस है। जिन्नी देर तुसी इस नू बेस नहीं बनाओगे गल दी समझ नहीं पाएगी। अवर काज तेरे किते नकाम, लो आप भी से जब तब संयम बेस नहीं, क्योंकि जब तब संयम कर्म ने ते कर्म दे अर्थ बदल देने, कर्म दे रूप बदल देने। हुण क्यों सतगुरु ने बाणी विच आख्या वारी, इवन सतगुरु कहिंदे ने बाणी विच कर्मी आपो अपनी, इहदा मतलब कर्म बदलदे ने। कर्मी आपो अपनी के नेड़े के दूर, कर्म नेड़े भी लिया सकदे ने, कर्म दूर भी ले, ओ कर्म भी ने जेड़े तैनू रब दे नेड़े करदे ने, ओ कर्म भी ने जेड़े तैनू रब तो दूर करदे ने। इसलिए इहदा मतलब कर्म बदलदा है, कर्म विकर्म भी बनदा है, कद कर्म सुकर्म भी बनदा है। जप तप संजम कर्म है, क्रिया नहीं, कर्म जड़ा है वो क्रिया उदों बनता है जदों वो अंदर सुभाव विच जीव विच समा जाए। जिवें श्वास है, श्वास लेना कर्म है, पर वो क्रिया साड़ी बन गई है क्योंकि अपने आप आई जांदे ने। ते जे वो श्वास क्रिया दा रुक जाए ते फिर ऑक्सीजन देंदे ने, ते ओ ऑक्सीजन नाल भी श्वास आउंदा, पर ओ क्रिया नहीं होंदी, ओ कर्म होंदा है। कर्म ने क्रिया तक पहुंचना, ओ जेड़ा ऑक्सीजन नाल मिलिया होया श्वास है ना, ओने तेरा अंदरला जेड़ा क्रिया दा श्वास है ओ चलाण दी कोशिश करनी है। ते जे ओ कर्म ही अपने आप विच श्वास बन जाता तो फिर दुनिया के लोग कर दी संसार तो जाते ही ना। सिलेंडर को अमीर आदमी हमेशा भोल रख सकता है, कर्म विच ते क्रिया विच की अंतर है। हुण जप तप संजम जेड़ा कर्म है, इन्हें विकर्म भी बन सकता है, सुकर्म भी बन सकता है। इसलिए कर्म नू समझना जरूरी है, केड़ा कर्म करना है केड़ा नहीं करना। जब तप संयम गुरु ने क्यों कह दिता, कहन लगे नहीं इन विदे छुटकार, तू ते कर्म नू ही क्रिया बनाई बैठा।
ਕਹਿਣ ਲੱਗੇ ਅਨਕ ਵਰਖਤੀ ਹੈ ਜਪ ਤਾਪਾ ਗਮਨ ਕੀ ਧਰਤੀ ਭਰ ਮਾਤਾ ਇੱਕ ਖਿਣ ਹਿਰਦੇ ਸ਼ਾਂਤ ਨਾ ਆਵੇ ਨਹੀਂ ਹਰ ਬਿਨ ਆਵਰ ਕਿਰਿਆ ਬਿਰਥ ਕਿਰਿਆ ਨਹੀਂ ਹਰ ਬਿਨ ਆਵਰ ਕਿਰਿਆ ਬਿਰਥ ਜਪ ਤਪ ਸੰਜਮ ਕਰਮ ਕਮਾਣੇ ਜਪ ਤਪ ਸੰਜਮ ਕਰਮ ਕਮਾਣੇ ਇਹ ਓਰੇ ਮੂਸੇ ਇਹ ਤਾਂ ਰਸਤੇ 'ਚ ਖਤਮ ਹੋ ਜਾਣਗੇ ਕਰਮ ਰੈਗੂਲਰ ਨਹੀਂ ਹੁੰਦਾ ਆਕਸੀਜਨ ਦਾ ਦਿੱਤਾ ਹੋਇਆ ਸਵਾਸ ਹਮੇਸ਼ਾ ਨਹੀਂ ਚੱਲਦਾ ਇਹ ਓਰੇ ਮੂਸੇ ਇਹ ਤਾਂ ਰਸਤੇ 'ਚ ਖਤਮ ਹੋ ਜਾਣਗੇ ਕਹਿਣ ਲੱਗੇ ਜਪ ਤਪ ਸੰਜਮ ਜਪ ਤਪ ਸੰਜਮ ਕਰਮ ਕਮਾਏ ਕਹਿਣ ਲੱਗੇ ਮੈਂ ਤੈਨੂੰ ਮਿਲਣ ਲਈ ਜਪ ਤਪ ਕੀਤੇ ਜਪ ਤਪ ਅਣਿਕ ਕੀਨੇ ਪੇਖਣ ਕੋ ਚਰਨਾਰਾ ਤਪਤ ਨਾ ਕਿਤੇ ਬੁਝੇ ਉੱਥੇ ਤਪਤ ਨਹੀਂ ਬੁਝਦੀ ਕਿਉਂਕਿ ਜਪ ਜਿਹੜਾ ਹੈ ਉਹ ਕਿੰਦਾ ਕਰਨਾ ਇਹ ਸੰਜਮ ਸਮਝਣ ਦੀ ਲੋੜ ਕਰਮ ਜਿਹੜਾ ਹੈ ਉਹਦੇ ਨਾਲ ਸਮਝਣ ਦੀ ਲੋੜ ਹੈ ਕਿਹੜਾ ਕਰਨਾ ਹੈ ਜਪ ਦਾ ਅਖਰੀ ਅਰਥ ਹੈ ਜਪਣਾ ਇਸ ਵਿੱਚ ਕੋਈ ਸ਼ੱਕ ਨਹੀਂ ਜਪਣਾ ਤੇ ਜਪਣਾ ਮਨੁੱਖ ਦਾ ਮਨੁੱਖ ਨੂੰ ਕਰਤੱਵ ਆਖਿਆ ਗਿਆ ਇਸ ਵਿੱਚ ਵੀ ਕੋਈ ਸ਼ੱਕ ਨਹੀਂ ਪਰ ਕੀ ਜਪਣਾ ਮਸਲਾ ਇਹ ਵੱਖਰਾ ਹੈ ਔਰ ਬਾਣੀ ਹੀ ਜਪ ਹੈ ਬਾਣੀ ਦਾ ਨਾਮ ਹੀ ਜਪ ਹੈ ਪਰ ਨਾਲੇ ਕਹਿ ਦਿੱਤਾ ਸੋਚਿਆ ਸੋਚ ਨਾ ਹੋਵੇ ਜੇ ਸੋਚੀ ਲਖਵਾਰ ਚੁੱਪ ਹੈ ਚੁੱਪ ਨਾ ਹੋਵੇ ਜੇ ਤੂੰ ਆਖੇ ਮੌਨ ਧਾਰਿਆ ਨਾ ਚੁੱਪ ਰਹਿਣ ਨਾਲ ਰੱਬ ਮਿਲਦਾ ਤਾਂ ਕਹਿਣ ਲੱਗੇ ਨਹੀਂ ਜੇ ਤੂੰ ਆਖੇ ਮੈਂ ਆਪਣੀਆਂ ਸਿਆਣਪਾਂ ਨਾਲ ਰੱਬ ਨੂੰ ਪ੍ਰਭੂ ਨੂੰ ਪ੍ਰਾਪਤ ਕਰ ਲਵਾਂਗਾ ਤਾਂ ਬਿਲਕੁਲ ਨਹੀਂ ਸੋਚਿਆ ਸੋਚ ਨਾ ਹੋਵੇ ਜੇ ਸੋਚੀ ਲਖਵਾਰ ਚੁੱਪ ਹੈ ਚੁੱਪ ਨਾ ਹੋਵੇ ਜੇ ਲੈ ਰਹਾਂ ਲਵਤਾਰ ਭੁੱਖਿਆਂ ਭੁੱਖ ਨਾ ਉਤਰੇ ਜੇ ਬੰਨਾ ਉਤਰੇ ਸਹਿ ਸਿਆਣਪਾ ਲੱਖ ਹੋਏ ਤਾਂ ਇੱਕ ਨਾ ਚੱਲੇ ਨਾਲ ਤੇ ਫਿਰ ਕੀ ਕਰਾਂ ਜੀ ਕੀ ਕਰਾਂ ਇਸ ਲਈ ਗੁਰੂ ਨੇ ਬਾਣੀ ਅੰਦਰ ਇੱਕ ਗੱਲ ਆਖ ਦਿੱਤੀ ਕਹਿਣ ਲੱਗੇ ਜਪ ਲਫ਼ਜ਼ ਮਾੜਾ ਨਹੀਂ ਜਪ ਤੇਰੇ ਨਾਲ ਸੰਬੰਧਿਤ ਹੈ ਪਰ ਕੀ ਜਪ ਇਹ ਤੈਨੂੰ ਸਮਝਣਾ ਪਏਗਾ ਇੱਥੋਂ ਤੱਕ ਵੀ ਆ ਲਫ਼ਜ਼ ਆ ਗਿਆ ਕਿਉਂਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਪੜ੍ਹੋ ਬਾਰ ਬਾਰ ਨਾਮ ਜਪ ਦਾ ਗੱਲ ਆਈ ਹੈ ਪਰ ਫਿਰ ਅੱਗੇ ਸਮਝਣ ਦੀ ਲੋੜ ਹੈ ਨਾਮ ਕਿਹੜਾ ਅੱਜ ਨਾਮ ਤਾਂ ਅਸੀਂ ਆਪਣੇ ਆਪਣੇ ਰੱਖ ਲੈ ਰੱਬ ਵੀ ਆਪਣੇ ਆਪਣੇ ਬਣਾ ਲੈ ਕੋਈ ਅੱਲਾ ਕਹਿਣ ਵਾਲਾ ਰਾਮ ਰਾਮ ਕਹਿ ਕੇ ਨਾਮ ਜਪਦਾ ਕੋਈ ਰਾਮ ਰਾਮ ਕਹਿਣ ਵਾਲਾ ਅੱਲਾ ਅੱਲਾ ਆਖ ਕੇ ਨਾਮ ਜਪਦਾ ਉਹਨੇ ਵੀ ਤਸਬੀਹ ਹਾਸੇ 'ਚ ਫੜੀ ਹੋਈ ਹੈ ਉਹਨੇ ਵੀ ਮਾਲਾ ਫੜੀ ਹੋਈ ਹੈ ਹਰ ਚੀਜ਼ ਦੀ ਵਿਚਾਰ ਵਿੱਚ ਜਾਣਾ ਬਹੁਤ ਜ਼ਰੂਰੀ ਹੈ ਇਸਲਾਮ ਦੇ ਆਗੂ ਨੇ ਵੀ ਹੱਥ ਵਿੱਚ ਤਸਬੀਹ ਫੜੀ ਹੋਈ ਹੈ ਮਾਲਾ ਉਸੇ ਦਾ ਨਾਮ ਤਸਬੀਹ ਤੇ ਜਿਹੜਾ ਰਾਮ ਰਾਮ ਕਹਿਣ ਵਾਲਾ ਉਹਨੇ ਦੋ ਦੋ ਮਾਲਾਂ ਪਾਈਆਂ ਉਹਨੇ ਗਲ 'ਚ ਵੀ ਮਾਲਾ ਪਾਈ ਹੱਥ 'ਚ ਵੀ ਮਾਲਾ ਪਾਈ ਸਾਡੇ ਆਪਣੇ ਆਪ ਨੂੰ ਅਖਵਾਉਣ ਵਾਲੇ ਸਾਧ ਸੰਤ ਜਿਹੜੇ ਨੇ ਉਹਨਾਂ ਨੇ ਵੀ ਹੱਥ ਵਿੱਚ ਸਿਮਰਨੇ ਅਤੇ ਮਾਲਾਂ ਫੜੀਆਂ ਹੋਈਆਂ ਨੇ
रब नाल हिसाब करना, बल्कि हिसाब दसदे ने। मैं तो हैरान हुंदा कई बार हिसाब दसदे ने, जे वाहगुरु वाहगुरु दियां इन्नियां माला फेरेंगा श्री गुरु ग्रंथ साहिब जी, जे पहली पौड़ी दियां इन्नियां माला फेरेंगा, इहदा मतलब माला दा तां इक हिसाब रखण दी गल है। निरंकार ने अज तक तेरे नाल कोई हिसाब किया नहीं, दस सुवास दिते ने, उहदा कोई बिल मंगे है? सद्दू ने बाणी विच आखिया जय प्रसाद सुने करण नाद, जय प्रसाद पेखे बिस्माद, जय प्रसाद बोले अमृत रसना, जय प्रसाद सुख सहजे बसना, जय प्रसाद हस्त कर चला। उन्हें तेनू सब भी दिता, बेसाबा दिता। पर केड़ी अजीब गल है, तू उन्दे नाल हिसाब करन लई माला फड़ लई है, ते ओ 108 मनके दी होनी चाहिए, पता लग जाए मैनू भी मैं किन्नी बार वाहिगुरु आख्या। हालांकि ये भी तेरी अपनी मर्जी ते नहीं, अल्लाह आखन वाला वाहिगुरु नहीं आखदा, वाहिगुरु आखन वाला राम राम आखन लई तैयार नहीं। फिर मसला तो आ रहा है, जे जप तो फिर तेनू समझ दी समझन दी लोड़ है कि जप जपदा अर्थ की जप। फिर अगला सवाल खड़ा हो गया, हुण तप ये दोवें मुश्किल है। तप हठ योग नूं कहिंदे ने, सतगुरु ने बाणी अंदर हर गल का जवाब दिता है। कहन लगे बनारसी तप करे, बनारस विच जाके तप करे, ते तप करे वे उल्ट पुठा लटक के, जेडे धूनिया तपदे ने ओह तप करदे, जेडे पुठा लटक के जप करदे ने ओह भी तां नाम ही जपदे ने, पर ओह तप नाल जोड़ दिता जप। हुण जप तप इकट्ठा कर दिता। मैं तो अनेक बार वेखना कई डेरिया ते कोई उन्होंने वीक रखिया हुंदा, आ सारा वीक जी जप तप होवेगा। अर्थ श्री गुरु ग्रंथ साहिब कोलो पुछो। बाबा रविदास जी ने बड़ी खूबसूरत गल रखी, कहन लगे रविदास दास उदास तज भरम। दास रविदास कहता है उदासी बड़ी चिंता नाल तेरे हालात वेख के कहता है कि भरम छड़ दे, भरम छड़ दे, ना जपदा ना तप नू क्यों क्यों वखरा नाम दे, क्योंकि जदों जपदा मसला आवेगा फिर नाम दा आवेगा, किंदा जप कर। तू ते आज रब भी वखरे बना लै, उन्हां दे नाम भी वखरे, फिर अगला मसला ये आ जाएगा कि केड़ा नाम, नाम की है, नाम की है। बड़ी खूबसूरत गल रविदास जी दी मेरे सामने आई, कहन लगे रविदास दास उदास तज भरम, तपन तप गुर ज्ञान। लो गुरबाणी का फैसला जी, कहने तपां दा सब तो वड्डा तप जिहड़ा है वह है गुरु दा ज्ञान। ते ज्ञान कित्थों मिलदा है? सारी जिंदगी राम राम कही चलो, उहदे विच्चों ज्ञान नहीं मिलेगा। सारी जीवन अंदर असी वाहेगुरु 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 कही जाए, उन्हें विच्चों ज्ञान ही नहीं, ज्ञान गुरबाणी विच्चों मिलेगा। शब्द क्योंकि ज्ञान का जरिया, इनकी हर एक लाइन विच ज्ञान है। मैनू गुरबाणी राही कोई फैसला क्यों तुहाडे सामने रखना पैंदा, क्योंकि गुरबाणी विच ज्ञान है। सतगुरु ने इसे लिए कह दिता अपनी रसना तो, कहन लगे कुंभे बद्धा रहे जल रहे, जल बिन कुंभ ना होए, ज्ञान का बद्धा मन रहे, पर नाल ही कहता गुर बिन ज्ञान ना होए। ते गुरु कौन है? बाणी गुरु, गुरु है बाणी। नाम जेड़ा है उन्हूं समझन लई फिर सानू ज्ञान दी लोड़ है। ते
ਇਹ ਗੱਲ ਬਾਬਾ ਰਮਦਾਸ ਜੀ ਨੇ ਫੈਸਲੇ ਵਿੱਚ ਦਿੱਤੀ। ਕਹਿਣ ਲੱਗੇ ਰਮਦਾਸ ਦਾਸ ਉਦਾਸ ਤਜ ਭਰਮ ਤਪਨ ਤਪ ਗੁਰ ਗਿਆਨ। ਬਲਕਿ ਗੁਰਬਾਣੀ ਅੰਦਰ ਇੱਕ ਹੋਰ ਲਾਈਨ ਦਾ ਤੁਹਾਡੇ ਸਾਡੇ ਕੋਟ ਕਰਿਆ। ਕਹਿਣ ਲੱਗੇ ਰਸਨਾ ਨਾਮ ਸਭ ਕੋਈ ਕਹੇ, ਜ਼ੁਬਾਨ ਨਾਲ ਨਾਮ ਅਤੇ ਨਾਮ ਦੇ ਵੱਖ ਵੱਖ ਰੂਪ ਹਰ ਕੋਈ ਆਪਣੀ ਆਪਣੀ ਪਸੰਦ ਨਾਲ ਰੱਖੇ ਹੋਏ, ਆਪਣੀ ਆਪਣੀ ਆਇਡੈਂਟੀ ਬਣਾ ਆਇਡੈਂਟੀ ਬਣਾ ਕੇ ਰੱਖੇ ਹੋਏ। ਕਿਉਂਕਿ ਜੇ ਕੋਈ ਰਾਮ ਰਾਮ ਕਹਿੰਦਾ ਹੋਵੇਗਾ ਤਾਂ ਅਸੀਂ ਆਖਾਂਗੇ ਹਿੰਦੂ ਹੈ, ਉਹਦੀ ਆਇਡੈਂਟੀ ਹੋ ਗਈ। ਜੇ ਕੋਈ ਅੱਲਾ ਅੱਲਾ ਕਹਿੰਦਾ ਹੋਵੇਗਾ ਸਾਡੀ ਉਹਦੀ ਆਇਡੈਂਟੀ ਹੋ ਗਈ, ਉਹਦੀ ਪਛਾਣ ਹੋ ਗਈ, ਪਤਾ ਲੱਗ ਗਿਆ ਵੀ ਇਹ ਅੱਲਾ ਅੱਲਾ ਕਹਿਣ ਵਾਲਾ ਹੈ, ਇਹਦਾ ਮਤਲਬ ਮੁਸਲਮਾਨ ਹੈ। ਜੇ ਕੋਈ ਵਾਹਿਗੁਰੂ ਵਾਹਿਗੁਰੂ ਕਹਿੰਦਾ ਹੋਵੇਗਾ ਤਾਂ ਅਸੀਂ ਅੰਦਾਜ਼ਾ ਲਗਾ ਲਵਾਂਗੇ ਕਿ ਸਿੱਖ ਆਇਡੈਂਟੀ ਹੋ ਗਈ। ਮਨੁੱਖ ਨੇ ਆਪਣੀ ਪਛਾਣ ਲਈ ਰੱਬ ਦੀ ਪਛਾਣ ਨਿਸ਼ਚਿਤ ਕਰ ਲਈ। ਲਓ ਅਸਲ ਵਿੱਚ ਇਹ ਰੱਬ ਦੀ ਪਛਾਣ ਨਾ ਰਹੀ, ਸਾਡੀ ਆਪਣੀ ਪਛਾਣ ਹੋ ਗਈ। ਆਇਡੈਂਟੀ ਤਾਂ ਅਸੀਂ ਆਪਣੀ ਬਣਾਉਂਦੇ। ਅਤੇ ਗੁਰੂ ਨੇ ਇਹੋ ਗੱਲ ਕਹਿ ਦਿੱਤੀ, ਕਹਿਣ ਲੱਗੇ ਰਸਨਾ ਨਾਮ ਸਭ ਕੋਈ ਕਹੇ। ਦੁਨੀਆਂ ਦੇ ਲੋਕ ਜ਼ਬਾਨ ਨਾਲ ਦਿਨ ਰਾਤ ਨਾਮ ਕਹੀ ਜਾਂਦੇ ਨੇ, ਆਪਣੀ ਆਪਣੀ ਪਸੰਦ ਦਾ ਆਪਣੀ ਮਰਜ਼ੀ ਨਾਲ ਰੱਖਿਆ ਹੋਇਆ। ਪਰ ਅਗਲੀ ਲਾਈਨ ਪੜ੍ਹੋ, ਕਹਿਣ ਲੱਗੇ ਨਾਮ ਇਉਂ ਨਹੀਂ ਬਣਦਾ। ਰਸਨਾ ਨਾਮ ਸਭ ਕੋਈ ਕਹੇ, ਸਤਿਗੁਰ ਸੇਵੈ ਤਾਂ ਨਾਮ ਲਹਿ। ਆ ਤੈਨੂੰ ਤਾਂ ਨਾਮ ਮਿਲਿਆ ਹੀ ਨਹੀਂ, ਤੂੰ ਤਾਂ ਆਪ ਰੱਖਿਆ ਨਾਮ। ਹੁਣ ਸਾਡੇ ਸਾਹਮਣੇ ਫਿਰ ਮਸਲਾ ਇਹ ਆ ਜਾਏਗਾ, ਨਾਮ ਕੀ ਹੈ ਉਹ ਵੀ ਗੁਰਬਾਣੀ ਵਿੱਚੋਂ ਸਾਨੂੰ ਸਮਝਣਾ ਪਏਗਾ। ਕਹਿਣ ਲੱਗੇ ਤੂੰ ਆਪਣੀ ਮਰਜ਼ੀ ਨਾਲ ਨਾਮ ਰੱਖ ਕੇ ਉਹਨੂੰ ਜਪੀ ਜਾਂਦਾ, ਉਹਨੂੰ ਜਪ ਤੋਂ ਫਿਰ ਜਪਣ ਤੋਂ ਬਾਅਦ ਫਿਰ ਤਪੀ ਜਾਂਦਾ। ਇਹੋ ਗੱਲ ਆ ਗਈ ਕਿ ਬਨਾਰਸੀ ਤਪ ਕਰੇ ਉਲਟ ਪੁੱਠਾ ਲਟਕ ਕੇ ਤਪ ਕਰਕੇ, ਉੱਥੇ ਤੂੰ ਰਾਮ ਰੰਗ ਕਹੀ ਜਾ, ਜੋ ਬੱਚੀ ਮਰਜ਼ੀ ਜਪੀ ਜਾ। ਔਰ ਗੱਲ ਉੱਥੇ ਵੀ ਨਾਮ ਦੀ ਹੈ, ਪਰ ਨਾਲ ਉੱਥੇ ਜਪ ਤਪ ਨੂੰ ਕੰਡਮ ਕੀਤਾ ਗਿਆ। ਕਹਿਣ ਲੱਗੇ ਬਨਾਰਸੀ ਤਪ ਕਰੇ ਉਲਟ ਤੀਰਥ ਮਰੇ। ਇਹ ਕਿਉਂਕਿ ਇਹ ਵੀ ਇੱਕ ਤਪ ਤਰ੍ਹਾਂ ਦਾ ਕੁਰਬਾਨੀ ਮੰਨੀ ਜਾਣੀ ਸੀ, ਜੇ ਮੈਂ ਮਰਾਂ ਤਾਂ ਤੀਰਥ 'ਤੇ ਜਾ ਕੇ ਮਰਾਂ, ਕਿਉਂਕਿ ਉੱਥੇ ਮਰਨ ਨਾਲ ਮੁਕਤੀ ਹੋ ਜਾਏਗੀ। ਕਹਿ ਲੱਗੇ ਬਨਾਰਸੀ ਤਪ ਕਰੇ ਉਲਟ ਤੀਰਥ ਮਰੇ। ਫਿਰ ਕਹਿੰਦੇ ਨੇ ਅਗਨ ਦਹੈ, ਜਿਉਂਦਾ ਅੱਗ ਵਿੱਚ ਸੜ ਜਾਵਾਂ, ਇਹ ਵੀ ਭਗਤੀ ਹੋ ਗਈ। ਤੀਰਥ 'ਤੇ ਮਰਨਾ ਇਹ ਵੀ ਭਗਤੀ ਹੋ ਗਈ ਨਹੀਂ, ਇਹ ਜਪ ਤਪ। ਅਗਨ ਦਹੈ ਕਾਇਆ ਕਲਪ ਕੀਜੈ, ਇਹ ਵੀ ਕਰਮ ਨੇ ਜੋਗੀ ਦੇ। ਪਰ ਅੱਗੇ ਜਾ ਕੇ ਫੈਸਲਾ ਦਿੰਦੇ ਨੇ, ਕਹਿੰਦੇ ਨੇ ਰਾਮ ਨਾਮ ਸਰਤਾਉ ਨਾ ਪੁੱਜੈ, ਰੱਬ ਦੇ ਨਾਮ ਦੇ ਬਰਾਬਰ ਨਹੀਂ ਪੁੱਜਦਾ। ਗੰਗਾ ਜੋ ਗੋਦਾਵਰ ਜਾਈਏ, ਕੁੰਭ ਜੋ ਕੇਦਾਰ ਨਹਾਈਏ, ਗੋਮਤੀ ਸਾਹਿਸ ਗਊ ਦਾਨ ਕੀਜੈ, ਗੋਮਤੀ 'ਤੇ ਜਾ ਕੇ ਹਜ਼ਾਰ ਗਊ ਦਾਰ ਦਾਨ ਕਰ ਲਓ, ਇਹਦਾ ਮਤਲਬ ਦਾਨ 'ਤੇ ਵੀ ਇੱਕ ਚਿੰਨ ਲੱਗ ਸਵਾਲੀਆ ਚਿੰਨ ਲੱਗ ਗਿਆ। ਕਿਉਂਕਿ ਕਰਮ ਜਿੰਨਾ ਹੈ, ਭਾਵੇਂ ਉਹ ਦਾਨ ਹੈ, ਭਾਵੇਂ ਉਹ ਜਪ ਹੈ, ਭਾਵੇਂ ਉਹ ਤਪ ਹੈ, ਉਹਦੇ ਅੱਗੇ ਫਿਰ ਗਿਆਨ ਦੀ ਲੋੜ ਹੈ, ਸਮਝਣ ਦੀ ਲੋੜ ਹੈ। ਅਤੇ ਜਦੋਂ ਤੱਕ ਉਹ ਸਮਝਦਾ ਨਹੀਂ, ਉਹ ਨਾਮ ਨਹੀਂ ਬਣਦਾ। ਇਸ ਲਈ ਕਹਿਣ ਲੱਗੇ ਗੰਗਾ ਜੋ ਗੋਦਾਵਰ ਜਾਈਏ, ਕੁੰਭ ਜੋ ਕੇਦਾਰ ਨਹਾਈਏ, ਗੋਮਤੀ ਸਾਹਿਸ ਗਊ ਦਾਨ ਕੀਜੈ, ਰਾਮ ਨਾਮ ਸਰਤਉ ਨਾ ਪੁੱਜੈ। ਅਸ ਦਾਨ, ਗਜ ਦਾਨ, ਸੇਜਾ ਨਾਰੀ, ਭੂਮ ਦਾਨ, ਐਸੋ ਦਾਨ ਨਿਤ ਨਿਤੈ ਕੀਜੈ। ਫਿਰ ਜਾ ਕੇ ਅੱਗੇ ਕੀ ਉੱਤੇ ਇਹ ਫੈਸਲਾ ਦੇ ਦਿੱਤਾ, ਰਾਮ ਨਾਮ ਸਰਤਉ ਨਾ ਪੁੱਜੈ। ਤਾਂ ਫਿਰ ਪੁੱਛਣਾ ਪਏਗਾ ਜੀ ਨਾਮ ਕੀ ਹੈ, ਫਿਰ ਅਗਲਾ ਸਵਾਲ ਖੜਾ ਹੋ ਜਾਏਗਾ, ਨਾਮ ਕੀ ਹੈ। ਅਤੇ ਗੁਰੂ ਨੇ ਇਹ ਫੈਸਲਾ ਵੀ ਦੁਆਰਫੀ ਦੇ ਦਿੱਤਾ
ਕਹਿਣ ਲੱਗੇ ਨਾਮ ਤੈਨੂੰ ਗੁਰੂ ਕੋਲੋਂ ਸਮਝ ਆਏਗੀ, ਜਪ ਤਪ ਵਿੱਚੋਂ ਸਮਝ ਨਹੀਂ ਆਏਗੀ। ਰਸਨਾ ਨਾਮ ਸਭ ਕੋਈ ਕਹੇ ਸਤਿਗੁਰ ਸੇਵੈ ਤਾਂ ਨਾਮ ਲਹਿ। ਤੇ ਸਤਿਗੁਰ ਸੇਵੈ ਕੀ ਹੈ? ਗੁਰਬਾਣੀ ਕੋਲੋਂ ਨਾਮ। ਇਸ ਲਈ ਸਾਨੂੰ ਆਪਣੇ ਪਰਿਵਾਰ, ਆਪਣੇ ਬੱਚਿਆਂ ਨੂੰ, ਕਿਉਂਕਿ ਅੱਜ ਬੱਚਿਆਂ ਦਾ ਜਨਮ ਦਿਨ ਵੀ ਮਨਾਇਆ, ਬੱਚਿਆਂ ਨੂੰ ਜਿਹੜੀ ਮੇਨ ਗੱਲ ਸਮਝਾਉਣ ਵਾਲੀ ਉਹ ਹੈ ਗੁਰਬਾਣੀ ਨਾਲ ਜੋੜਨਾ। ਕਿਉਂਕਿ ਗੁਰਬਾਣੀ ਕੋਲੋਂ ਗਿਆਨ ਮਿਲਣਾ ਜੀਵਨ ਦਾ, ਜੀਵਨ ਦਾ ਹਰ ਪਲ ਸੁਰੱਖਿਅਤ ਕਰਨ ਲਈ, ਜੀਵਨ ਦਾ ਹਰ ਪਲ ਅਵਰ ਕਾਜ ਤੇਰੇ ਕਿਤੇ ਨਾ ਕਾਮ ਸਮਝਣ ਲਈ, ਮਿਲ ਸਾਧ ਸੰਗਤ ਭੱਜ ਕੇਵਲ ਨਾਮ ਸਮਝਣ ਲਈ ਗੁਰਬਾਣੀ ਨਾਲ, ਗੁਰੂ ਦੇ ਬਖਸ਼ੇ ਹੋਏ ਗਿਆਨ ਨਾਲ ਜੁੜਨਾ ਜ਼ਰੂਰੀ ਹੈ। ਜੇ ਆਪਾਂ ਗੁਰੂ ਕੋਲੋਂ ਨਾਮ ਸਮਝਿਆ ਨਹੀਂ, ਫਿਰ ਭਾਵੇਂ ਜਪ ਕਰੀ ਜਾਈਏ, ਭਾਵੇਂ ਤਪ ਕਰੀ ਜਾਈਏ, ਇਹਨਾਂ ਇਸੇ ਲਈ ਲਾਈਨ ਆ ਗਈ ਕਿ ਜਪ ਤਪ ਸੰਜਮ ਇਹ ਸਭ ਕੁਝ ਕਰ ਕਰ ਵੇਖੇ, ਪਰ ਇਹਨਾਂ ਵਿਦਿਆ ਨਾਲ, ਇਸ ਤਰੀਕੇ ਨਾਲ ਮੇਰਾ ਛੁਟਕਾਰਾ ਨਹੀਂ ਹੋਇਆ। ਇਹੋ ਹੀ ਗੱਲ ਗੁਰੂ ਨੇ ਬਾਣੀ ਵਿੱਚ ਆਖੀ, ਕਹਿਣ ਲੱਗੇ ਜਾਪਤਾ ਨੇਮ ਸੁਚ ਸੰਜਮ, ਜਾਪਤਾ ਨੇਮ ਸੁਚ ਸੰਜਮ, ਨਹੀਂ ਇਨ ਵਿਦੇ ਛੁਟਕਾ। ਸਤਿਗੁਰੂ ਦਾ ਬਿਲਕੁਲ ਹੀ ਕੋਈ ਸੰਬੰਧ ਨਹੀਂ। ਕਹਿਣ ਲੱਗੇ ਉਹਦੇ 'ਚ ਸਹਿਜ ਨਹੀਂ, ਉਹਦੇ ਵਿੱਚ ਸਹਿਜ ਨਹੀਂ। ਹਰ ਤਾਪ ਨੂੰ, ਹਰ ਉਸ ਕੁਰਬਾਨੀ ਨੂੰ ਜਿਹਦੇ ਵਿੱਚ ਸਹਿਜ ਨਾ ਹੋਵੇ, ਗੁਰੂ ਨੇ ਪ੍ਰਵਾਨ ਨਹੀਂ ਕੀਤਾ। ਔਰ ਉੱਥੇ ਜਵਾਬ ਦਿੱਤਾ, ਬਾਬਾ ਫਰੀਦ ਜੀ ਦਾ ਇੱਕ ਸਲੋਕ ਆ ਗਿਆ ਸਾਹਮਣੇ, ਖਿਆਲ ਆ ਗਿਆ, ਉਹ ਸੀ ਤਨ ਤਪੇ ਤਨੂਰ ਜੋ ਬਾਲਣ ਹੱਡ ਬਲਨ, ਤਨ ਜਿਹੜਾ ਉਹ ਤੰਦੂਰ ਬਣ ਜਾਏ, ਜਿਹੜੀਆਂ ਹੱਡੀਆਂ ਨੇ ਉਹਦੇ 'ਚ ਬਾਲਣ ਵਾਂਗੂ ਬਾਲਦਿਆਂ, ਪੈਰਾਂ ਚੱਲਦਿਆਂ ਨਾ ਚੱਲਦਿਆਂ ਥੱਕ ਜਾਵਾਂ ਤਾਂ ਸਿਰ ਪਰਨੇ ਚੱਲ ਪਵਾਂ, ਜੇ ਭਲਾ ਮੈਂ ਰੱਬ ਨੂੰ ਮਿਲ ਪਵਾਂ, ਪੈਰੀਂ ਥੱਕਾਂ ਸਿਰ ਜੁੱਲਾਂ, ਜੇ ਮੂੰਹ ਪਰੀ ਮਿਲਣ। ਅਤੇ ਗੁਰੂ ਨੇ ਆਖਿਆ ਭਲਿਆ, ਇਹੋ ਜਿਹੇ ਤਪ ਦੀ ਲੋੜ ਨਹੀਂ। ਕਿ ਮਾਲਕ ਨੂੰ ਮਿਲਣਾ ਕੋਈ ਦੁੱਖ ਸਹਿਣਾ? ਕਹਿਣ ਲੱਗੇ ਤਨ ਨਾ ਤਪਾਏ ਤਨੂਰ ਜਿਉਂ,
ਬਾਲਣ ਹੱਡ ਨਾ ਬਾਲ ਸਿਰ ਪੈਰੀ ਕਿਆ ਫੇੜਿਆ ਅੰਦਰ ਵੀ ਸੀ ਮਤਲਬ ਉਹ ਤਾਂ ਤੇਰੇ ਅੰਦਰ ਬੈਠਾ ਤੈਨੂੰ ਮਿਲਣ ਲਈ ਆਪ ਤੇਰੇ ਸਾਹਮਣੇ ਕੋਲ ਬੈਠਾ ਅਤੇ ਗੁਰੂ ਦੀ ਵੀ ਇਹੋ ਨਿਸ਼ਾਨੀ ਦੇਖੀ ਸਤਿਗੁਰੂ ਨੇ ਆਖਿਆ ਗੁਰੂ ਮੇਰੇ ਸੰਗ ਸਦਾ ਹੈ ਨਾਲੇ ਸਿਮਰ ਸਿਮਰ ਅਤੇ ਸਦਾ ਸੰਭਾਲੇ ਇਸ ਲਈ ਸਤਿਗੁਰੂ ਜੀਵਨ ਨੂੰ ਸਹਿਜ ਬਣਾਉਂਦੇ ਨੇ ਤਪ ਵਿੱਚ ਨਹੀਂ ਟਾਲਦੇ ਇਸ ਲਈ ਕਹਿ ਦਿੱਤਾ ਰਮਦਾਸ ਜੀ ਨੇ ਤਪਨ ਤਪ ਗੁਰ ਗਿਆਨ ਜਿਹੜਾ ਗੁਰੂ ਦਾ ਗਿਆ ਗੁਰੂ ਕੋਲੋਂ ਪੁੱਛ ਨਾਮ ਕੀ ਹੈ ਤੈਨੂੰ ਪਤਾ ਲੱਗ ਜਾਏ ਉਹਦੇ ਵਿੱਚ ਕੋਈ ਤਪ ਇਸ ਤਪਾਂ ਸਿਰ ਤਪ ਹੈ ਕਿਸੇ ਤਪ ਦੀ ਹੋਰ ਲੋੜ ਨਹੀਂ ਅਤੇ ਇਸ ਲਈ ਜਪ ਹੈ ਨਾਮ ਨੂੰ ਸਮਝ ਲੈਣਾ ਹੁਣ ਮਸਲਾ ਸਾਡੇ ਸਾਹਮਣੇ ਅਗਲਾ ਹੈਗਾ ਨਾਮ ਕੀ ਉਹ ਵੀ ਗੁਰੂ ਕੋਲੋਂ ਪੁੱਛਣਾ ਪਏ ਨਾਮ ਕੀ ਅੱਗੇ ਹੋ ਵੀ ਚੁੱਕਾ ਮੈਂ ਉਸ ਟੌਪਿਕ ਨੂੰ ਦੁਬਾਰਾ ਛੇੜਨ ਇਸ ਲਈ ਸੰਕੋਚ ਕੀਤਾ ਵੀ ਅੱਗੇ ਨਾ ਵਧਾਂ ਫਿਰ ਮਸਲਾ ਆ ਜਾਏਗਾ ਨਾਮ ਕੀ ਹੈ ਕਿਉਂਕਿ ਨਾਮ ਜਿਹਨੂੰ ਅੱਜ ਅਸੀਂ ਆਖ ਰਹੇ ਹਾਂ ਉਹ ਅਸੀਂ ਰੱਖੇ ਨੇ ਉਹਨਾਂ ਨੇ ਤਾਂ ਰੱਬ ਨੂੰ ਸੀਮਿਤ ਕਰ ਦਿੱਤਾ ਹੈ ਉਹਨਾਂ ਨੇ ਦੋ ਅੱਖਰਾਂ ਵਿੱਚ ਸੀਮਿਤ ਕਰ ਦਿੱਤਾ ਰਾਮ ਬਸ ਅਸੀਂ ਚਾਰ ਅੱਖਰਾਂ ਵਿੱਚ ਸੀਮਿਤ ਕਰ ਦਿੱਤਾ ਉਹਨਾਂ ਤਿੰਨ ਅੱਖਰਾਂ ਵਿੱਚ ਕਰ ਦਿੱਤਾ ਹਰ ਇੱਕ ਨੇ ਰੱਬ ਨੂੰ ਸੀਮਿਤ ਕਰਕੇ ਆਪਣੀ ਮਰਜ਼ੀ ਦਾ ਆਪਣੀ ਆਈਡੈਂਟੀ ਬਣਾਉਣ ਵਾਸਤੇ ਵੱਖਰਾ ਨਾਮ ਰੱਖ ਰਿਹਾ ਅਤੇ ਗੁਰੂ ਕਹਿੰਦੇ ਨੇ ਨਹੀਂ ਨਾਮ ਗਿਆਨ ਵਿੱਚੋਂ ਹੈ ਆਪਾਂ ਹੁਣ ਅਗਲੇ ਪਾਸੇ ਸਮਝਣਾ ਹੈ ਇਹ ਹੈ ਕਿ ਨਾਮ ਕੀ ਹੈ ਤਾਂ ਕਿ ਸਾਨੂੰ ਜਪ ਦਾ ਪਤਾ ਲੱਗ ਜਾਏ ਇਹਨਾਂ ਸ਼ਬਦਾਂ ਨਾਲ ਖਿਮਾਂਦਾ ਜਾ ਚੁੱਕਾਂ ਫਤਿਹ ਬੁਲਾਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ